पंजाब पंजाबी और पंजाब के विरसे प्यार से मुहब्बत करने वाले सारे दोस्तों सब तो पहला मेरे वालों जाने जसवंत हिरदे वालों प्यार से मुहब्बत भरी सत श्री अकाल। दोस्तों आज के इस प्रोग्राम एक खास मुलाकात से करने जा रहे हैं, मैं बहुत ही बहारता नहीं पवाँगा, बहुत ही भूमिका नहीं बनागा, तुम सब जानते हो पंजाबी सिनेमा की जो गल करते हैं जिस वक्त पंजाबी सिनेमा बहुत थले जा चुका सी ते उस वक्त पंजाबी सिनेमे का थम बन के उभरने वाले उस फनकार उस कलाकार और उस अदाकार जिन्होंने पंजाबी सिनेमे एक नवा जन्म तार नवे सिरे तो शुरुआत की है। और तुम समझो गल मैं जी आया फिल्म की शुरुआत के करने वाले हरभजन मान होने कार मौजूद ने बहुत बहुत शुक्रिया ताडा जी आया शो में। बहुत मेहरबानी, बहुत धन्यवाद मान साहब। सब तो पहला तुम्हें नवी आ रही फिल्म बहुत बहुत मुबारक। और जिस तरह मैं गल की है कि पंजाबी सिनेमे की तुम एक नवी देन दी है और उस वक्त जो गल जो जी आया फिल्म आई सी उस समय सब तो महंगी फिल्म सी, मेरा ख्याल है बिटवीन 5 to 6 crore के विचकार जिसका बजट से बहुत बड़ा रिस्क लिया। उस तो बाद बहुत सारिया होर फिल्म आई और हूँ तुम नवी फिल्म किरदार लेके आ रहे हो, थोड़ा जहाँ उस फिल्म के बारे सब तो पहला डिटेल्स नहीं पर थोड़ा जहा उस कहानी के बारे पूरी तो नहीं मैं कहाँगा क्योंकि सुनने वाले का शायद वो स्वाद भी नहीं लेना फिर किस पासे जा रही है कहोजी। किरदार का थिएटर मेरी संतोष मान डायरेक्टर होना सैकेंड फिल्म आई, इस तो पहला हाणी आई सी और मैं विश्वास न कह सकता कि हूँ तक भी एक एक्टर के तौर पर मेरी मोस्ट चैलेंजिंग फिल्म है जी। फिल्म दे विच हरभजन मान नूं तुसीं बिल्कुल नवे रूप दे विच एक नवे रंग दे विच वेखोगे और इस तरह की फिल्म एक इमोशनल सस्पेंस थ्रिलर जिहड़ी है इस तरह का सबजैक्ट पंजाबी विच पहला कदे अटैम्प्ट नहीं होया जी। तो असीं कोशिश कीती है कि इस फिल्म दे नाल एक बिल्कुल नवा रंग एक नवा पंजाबी सिनेमे का सबजैक्ट और वो ऐसा एक सबजैक्ट है जिहड़ा कि सच दे बहुत नेड़े है और बहुत सारे जिंदगी च लोग जिहड़े उस दुखांत दे विच्चों जां उस दे विच्चों लंघे हैगे जी। तो उहदे लई बड़ी तैयारी की, उहदे लई बड़ी मेहनत की किरदार निभाउण लई क्योंकि एक एक्टर दे तौर पर मैं जो हुण फिल्म कर दो मैं हरभजन मान समझ के नहीं करता, मैं एक एक्टर दे तौर पर कि मैनू फिल्म दे विच की चैलेंज है की मैं अलग करने मिलेगा उस नज़रिए तो फिल्म की। मान साहब जो फिल्म का ट्रेलर जिन्ना क देखा वो तो लगता कि शतूर जी एक्शन मूवी लग रही है जैसे पहले वो रोमांटिक सी कॉमेडी सी कि ये फिल्म कुछ थोड़ा रोमांस का टच या कॉमेडी का टच है कुछ थोड़ा बड़ा नहीं ये नो रोमांस नो कॉमेडी एक बड़ी खूबसूरत फिल्म हैगी, एक परिवार की कहानी है और वह परिवार के नाल काफ़ी जड़िया गल्ला बातें जी कहानी जुड़िया चीज़ा वो मेरे ख्याल बहुत सारे लोग उस नाल रिलेट कर लेंगे। हाँ स्टंट्स एक्शन ये सारिया चीज़ा मैं पहली दफ़ा कीतियाँ जी, मेरे ख्याल मेरे जो फैनस ने जी ऑडियंस वो भी हरभजन मान इस रूप के देख के जरूर उन्होंने भी एक फ्रैशनैस एक नवापन नज़र आएगा। बिल्कुल मैं इस गलते आने लगे तुम अज तक जिन्हें भी मूवीज़ कितने पहलिया दो मूविया तो अलावा जो गल करिए कुछ ना कुछ बखरा करने की कोशिश की है, हाणी की गल कर लो या ही रांझे की गल कर लो उस तो पहले जो फिल्म बेशक गल थोड़ी परदेसियों के बारे होंगी पर फिल्म भी कामयाब हुई ने हूँ तक सारिया और जिस तरह गल की एक नवा रूप दिता है पंजाबी सिनेमे में वखरा कुछ करने की कोशिश की है। एक हमेशा मैं तुहाडी गल नोटिस की है जी कि तुहाडे चाहण वाले ने गल का नोटिस किया हर फिल्म के जिन्हें भी आई हूँ तक उन्होंने जिहड़ियां पहलियां दो फिल्म तिना तो अलावा नवीं हीरोइनस नूं जां नवें फनकारां नूं हमेशा तुसीं कोशिश करते हो उहदी कोई खास वजह कोई नहीं? कोई ऐसी गल नहीं कि स्क्रिप्ट लई फिल्म लई सूट कौन करदा कि जी मैनूं खुशी है बहुत सारे पंजाबी सिनेमा दे स्पैशली जिहड़े बड़ियां प्रोमिनेंट जिहड़ियां हीरोइनस ने एक्ट्रेसिस ने वो साडियां फिल्मों में लॉन्च हुई हैं पर ज़्यादातर की होंगे कि नवे चेहरे का लैन का कारण यह है कि वह एक तो थोड़ा जहा होर आर्टिस्ट इंट्रोड्यूस होंगे वो फिर उ गल कि एक दबार तो थोड़ी फ्रैशनैस भी रही है कि जी और दूसरा कई बार ये कि जरूरत होंगी है कि जी कि जड़ा किरदार है वह किनू सूट करता है जी किस बैकग्राउंड तो किस तरह की अपब्रिंग किस माहौल चो एक्टर आया गा क्योंकि कई चीज़ा साढ़े कुदरती नैचुरली जड़िया कुदरत ने पाइया होंगे जोड़े असी जगह रेंगे हाँ गे जोड़े असी कम्यूनिटी में रेंगे हाँ गे जोड़े मुल्क रेंगे वो उतों का रहन सहन का साढ़े असर होंगे। सो
ਸੋ ਮੈਨੂੰ ਅੱਜ ਕੋਈ ਐਸਾ ਕੈਰੇਕਟਰ ਕੋਈ ਚਾਹੀਦਾ ਬਾਹਰਲੇ ਮੁਲਕ ਦਾ, ਮੈਂ ਕਹਾਂਗਾ ਜੀ ਮੈਨੂੰ ਟੀ ਵੀ ਪ੍ਰਜੈਂਟਰ ਚਾਹੀਦਾ ਹੈਗਾ ਜੀ, ਅਤੇ ਉਹ ਮੇਰੇ ਲਈ ਆਬਵੀਅਸਲੀ ਤੁਸੀਂ ਇੱਕ ਬਹੁਤ ਵਧੀਆ ਫਿੱਟ ਹੋਵੋਗੇ ਜਾਂ ਬਾਹਰਲੇ ਰਹਿਣ ਦਾ, ਕਿਉਂਕਿ ਤੁਹਾਡਾ ਲੀੜਾ ਕੱਪੜਾ ਪਹਿਨਣ ਦਾ, ਤੁਹਾਡਾ ਡਰੈਸਿੰਗ ਸੈਂਸ, ਤੁਹਾਡਾ ਗੱਲਬਾਤ ਦਾ, ਤੁਹਾਡਾ ਐਕਸੈਂਟ, ਉਹ ਕੁਦਰਤੀ ਉਹ ਕੈਰੇਕਟਰ ਦੇ ਬਹੁਤ ਨੇੜੇ ਹੋਏਗਾ। ਇੱਕ ਹੋਰ ਗੱਲ ਮੈਂ ਤੁਹਾਨੂੰ ਪੁੱਛਣ ਜਾਵਾਂਗਾ, ਤੁਹਾਡਾ ਜੇ ਪਰਿਵਾਰ ਦੀ ਗੱਲ ਕਰੀ ਤਾਂ ਮੈਨੂੰ ਲੱਗਦਾ ਕਿ ਤੁਹਾਡੀਆਂ ਗੱਲਾਂ ਬਾਤਾਂ ਤੋਂ, ਤੁਹਾਡੇ ਸੁਭਾਅ ਤੋਂ ਕਿ ਤੁਸੀਂ ਆਪਣੇ ਪਰਿਵਾਰ ਦੇ ਬਹੁਤ ਨਜ਼ਦੀਕ ਹੋ, ਖਾਸ ਕਰ ਤੁਹਾਡਾ ਭਰਾਵਾਂ ਦਾ ਪਿਆਰ ਗੁਰਸੇਵ ਉਹਨਾਂ ਦੀ ਗੱਲ ਕਰੀਏ, ਉਹਨਾਂ ਨੇ ਤੁਹਾਡਾ ਬਹੁਤ ਸਾਰੀਆਂ ਐਲਬਮ ਦੇ ਵਿੱਚ ਗਾਇਆ ਵੀ ਹੈ, ਤੁਸੀਂ ਇਕੱਠਿਆਂ ਨੇ 12 ਵੀ ਗਾਈਆਂ ਨੇ, ਸਤਰੰਗੀ ਪੀਂਘ ਦੇ ਵਿੱਚ ਵੀ ਤੁਸੀਂ ਅਕਸਰ ਮੇਰੇ ਨਾਲ ਜੀ, ਅਤੇ ਹਜੇ ਤੱਕ ਤੁਸੀਂ ਕਿਸੇ ਫਿਲਮ ਵਿੱਚ ਇਕੱਠਿਆਂ ਨੇ ਕੰਮ ਨਹੀਂ ਕੀਤਾ? ਦੈਟਸ ਇੰਟਰਸਟਿੰਗ ਕੁਐਸਚਨ। ਮੇਰਾ ਖਿਆਲ ਬਸ ਸਵਾਬ ਹੀ ਨਹੀਂ ਬਣਿਆ ਜੀ, ਜੀ ਇੱਕ ਗੁਰਸੇਵ ਕਿਉਂਕਿ ਫਲਾਇੰਗ ਦੇ ਵਿੱਚ ਇੰਨਾ ਬਿਜ਼ੀ ਹੈ ਜੀ, ਕੈਪਟਨ ਆ ਉਹ, ਅਤੇ ਕਿਤੇ ਨੀਅਰ ਫਿਊਚਰ ਦੇ ਵਿੱਚ ਮੇਰਾ ਵੀ ਮਾਨ ਹੈ ਕਿ ਕੋਈ ਇੱਕ ਅੱਧੀ ਫਿਲਮ ਜ਼ਰੂਰ ਇਕੱਠੇ ਕਰੀਏ ਜੀ। ਇੰਗਲੈਂਡ ਦੇ ਨਾਲ ਤੁਹਾਡਾ ਬਹੁਤ ਮੋਹ ਹੈ, ਕੋਈ ਸ਼ੱਕ ਨਹੀਂ, ਨੋ ਡਾਊਟ, ਪਰ ਪਿਛਲੇ ਕੁਝ ਸਮੇਂ ਤੋਂ ਮੈਨੂੰ ਲੱਗਦਾ ਕਿ ਗੈਪ ਹੈ ਗਿਆ, ਕਿਉਂਕਿ ਇੱਕ ਚੇਂਜ ਆ ਜਿਹੜੀ ਉਹ ਜ਼ਰੂਰੀ ਹੈ, ਇੱਕ ਬ੍ਰੇਕ ਆ ਉਹ ਜ਼ਰੂਰੀ ਹੈ। ਮੈਂ ਤਕਰੀਬਨ 1999-2000 'ਤੇ ਇੱਥੇ ਸ਼ੋਅ ਕਰਨ ਆ ਰਿਹਾ ਸੀਗਾ ਜੀ, ਜੀ ਤੋ 10-11 ਸਾਲਾਂ ਦੇ ਵਿੱਚ ਮੈਨੂੰ ਇਹ ਲੱਗਿਆ ਕਿ ਹੁਣ ਥੋੜ੍ਹਾ ਜਿਹਾ ਬ੍ਰੇਕ ਲੈਣਾ ਚਾਹੀਦਾ ਹੈਗਾ ਜੀ। ਉਹਦੇ ਨਾਲ ਇੱਕ ਤਾਂ ਇਕੱਲੇ ਸ਼ੋਅਜ਼ ਤੋਂ ਨਹੀਂ, ਮੈਂ ਵੈਸੇ ਵੀ ਪਿਛਲੇ 3-4 ਸਾਲਾਂ ਵਿੱਚ ਕਾਫੀ ਥੋੜ੍ਹਾ ਕੰਮ ਕੀਤਾ। ਐਡਾ ਲੰਬਾ ਜਦੋਂ ਤੁਹਾਡਾ ਕਰੀਅਰ ਹੋ ਜਾਂਦਾ ਹੈਗਾ ਜੀ, ਜਿਹਦੇ 'ਚ 22-23 ਸਾਲ ਤੁਸੀਂ ਕੰਮ ਕੀਤਾ ਜੀ, ਤਾਂ ਉਹਦੇ ਵਿੱਚ ਦੇਅਰ ਕਮਜ਼ ਅ ਪੁਆਇੰਟ ਵੇਅਰ ਯੂ ਵਾਂਟ ਟੂ ਸਿਟ ਬੈਕ। ਸਾਰੀ ਉਹ ਜਿਹੜੀ ਸਿਚੁਏਸ਼ਨ, ਜਿਹੜੇ ਨਵੇਂ ਹਾਲਾਤ ਆ, ਨਵੇਂ ਚੈਲੇਂਜਸ ਨੇ, ਤੁਸੀਂ ਉਹਨਾਂ ਨੂੰ ਔਰ ਸੈਲਫ ਅਨੈਲਿਸਿਸ ਜਿਹੜਾ ਕਰਦੇ ਹੋ ਕਿ ਕਿੱਧਰ ਨੂੰ ਸਾਰੀ ਇੰਡਸਟਰੀ ਜਾ ਰਹੀ ਹੈ, ਕੀ ਹੋ ਰਿਹਾ, ਕਿ ਮੈਂ ਹੁਣ ਆਪਣੇ ਆਪ ਨੂੰ ਰੀਇਨਵੈਂਟ ਕਿਵੇਂ ਕਰਨਾ, ਮੈਂ ਨਵਾਂ ਕੀ ਕਰਨਾ। ਸੋ ਇਟਸ ਆਈ ਥਿੰਕ ਇਟਸ ਆਲਵੇਜ਼ ਗੁੱਡ ਟੂ ਟੇਕ ਸਮ ਟਾਈਮ ਆਫ, ਟਾਈਮ ਟੂ ਟੇਕ ਬ੍ਰੇਕ ਜੀ। ਮੈਂ ਹੁਣ ਦੁਬਾਰਾ ਤੋਂ ਐਂਟਰੀ ਮਾਰੀ ਹੈ ਜੀ, ਪਹਿਲਾਂ ਹੁਸਨ ਦੀ ਕਲੀ ਹੋਣੀ ਆਈ ਹੈ ਤੁਹਾਡੇ ਸਕਾਟਲੈਂਡ ਤੋਂ, ਗਲਾਸਗੋ ਤੋਂ, ਟਾਈਗਰ ਸਟਾਈਲ ਕੀਤੀ, ਔਰ ਉਹ ਕਲੀ ਨੇ ਸਭ ਪਾਸੇ ਬਹੁਤ ਧੁੰਮਾਂ ਮਚਾਈਆਂ ਜੀ, ਹੁਸਨ ਦੀ ਕਲੀ ਨੇ, ਔਰ ਹੁਣ ਗਦਾਰ ਆ ਰਹੀ ਹੈ, ਇਸ ਤੋਂ ਬਾਅਦ ਇੱਕ ਹੋਰ ਫਿਲਮ ਰੈਡੀ ਹੈ ਜੀ, ਔਰ ਬਹੁਤ ਸਾਰੇ ਹੋਰ ਸਿੰਗਲਸ, ਔਰ ਫਿਰ ਸਤਰੰਗੀ 3 ਆ ਰਹੀ ਹੈ ਜੀ, ਅਤੇ ਅਗਲੇ ਸਾਲ ਇੰਗਲੈਂਡ ਦਾ ਟੂਰ ਵੀ ਹੈ ਜੀ। ਸੋ ਆਈ ਥਿੰਕ ਦ ਬ੍ਰੇਕ ਇਜ਼ ਓਵਰ। ਅਤੇ ਜੇ ਫਿਲਮਾਂ ਦੀ ਗੱਲ ਕਰੀਏ, ਆਉਣ ਵਾਲੇ ਸਮੇਂ 'ਚ ਹੈ ਕੋਈ ਫਿਲਮ ਦੀ ਪਲੈਨਿੰਗ ਇਹੋ ਜਿਹੀ ਗਦਾਰ ਤੋਂ ਬਾਅਦ ਇੱਕ ਫਿਲਮ ਯੂਕੇ ਦੇ ਵਿੱਚ ਕੋਈ ਲੈ ਕੇ ਆਊਂਗੇ? ਪਹਿਲੀ ਤੁਹਾਡੀ ਫਿਲਮਾਂ ਸੀ, ਉਹਦੇ ਵਿੱਚ ਤੁਸੀਂ ਯੂਕੇ ਜੀ ਕਾਫੀ ਇੱਕ ਫਿਲਮ ਇੱਥੇ ਸ਼ੂਟ ਕੀਤੀ ਸੀ, ਦਿਲ ਆਪਣਾ ਦਿਲ ਆਪਣਾ ਪੰਜਾਬੀ ਜੀ, ਇੱਕ ਫਿਲਮ ਹੈ ਜੀ ਜਿਹੜੀ ਪਿਛਲੇ ਤਕਰੀਬਨ 7-8 ਸਾਲਾਂ ਤੋਂ ਮੈਂ ਔਰ ਮਨਮੋਹਨ ਜੀ ਨੇ ਇਕੱਠਿਆਂ ਨੇ ਕੰਮ ਨਹੀਂ ਕੀਤਾ ਕਿਸੇ ਫਿਲਮ 'ਚ, ਅਤੇ ਮਨ ਜੀ ਕੋਲ ਇੱਕ ਸਕ੍ਰਿਪਟ ਬਿਲਕੁਲ ਰੈਡੀ ਆ, ਤਿਆਰ ਹੈਗੀ ਜੀ, ਔਰ ਉਹਦੀ ਸਾਰੀ ਸ਼ੂਟਿੰਗ ਵੀ ਫਿਲਮ ਸਟਾਰਟ ਟੂ ਫਿਨਿਸ਼ ਸਾਰੀ ਯੂਕੇ ਵਿੱਚ ਹੈਗੀ ਜੀ। ਠੀਕ, ਅਤੇ ਉਹ ਹੋਪਫੁਲੀ ਅਸੀਂ ਅਤੇ ਉਸ ਦੀ ਰਿਕਾਸਟ ਹੈ ਉਹ ਕਰਨੀ ਸੀਗੀ ਜੀ, ਅਸੀਂ ਉਹ ਫਿਰ ਵਿੱਚ ਜੀ ਮੇਰੇ ਬ੍ਰਦਰ ਵੱਡੇ ਐਕਸਪਾਇਰ ਹੋ ਗਏ, ਅਤੇ ਉਹ ਅਸੀਂ ਕਰ ਨਹੀਂ ਸਕੇ। ਸੋ ਹੋਪਫੁਲੀ ਉਹਦੀ ਸ਼ੂਟਿੰਗ ਜਿਹੜੀ ਉਹ ਸਾਰੀ, ਹਾਂ, ਯੂਕੇ ਵਿੱਚ ਆ ਜੀ, ਇੱਥੇ ਸਾਰੀ ਸ਼ੂਟਿੰਗ ਉਹਦੀ। ਠੀਕ, ਅਤੇ ਉਹ ਜਲਦੀ ਕਰਾਂਗੇ ਜੀ। ਠੀਕ, ਮਾਨ ਸਾਹਿਬ, ਇੱਕ ਜਿਹੜਾ ਇਸ ਫਿਲਮ ਦੇ ਕਿਰਦਾਰ ਦੇ ਬਾਰੇ, ਅਗਰ ਸੁਣਨ ਵਾਲਿਆਂ ਨੇ ਦੋ ਫਿਲਮ ਦੇਖਣ ਜਾਣਾ ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਕੋਈ ਜਿਹੜੀ ਕੋਈ ਖਾਸ ਵਜ੍ਹਾ ਤੁਹਾਨੂੰ ਲੱਗੇ ਵੀ ਹਾਂ ਵੀ ਇਹ ਜ਼ਰੂਰ ਦੇਖਣ ਵਾਲੀ ਹੈ, ਯਕੀਨ ਹੈ ਫਿਲਮ ਦੇਖਣ ਵਾਲੀ ਹੋਵੇਗੀ, ਕਿਉਂਕਿ ਤੁਸੀਂ ਉਸ ਫਿਲਮ ਦੇ ਇਰਦ ਗਿਰਦ ਸਭ ਤੋਂ ਖਾਸ, ਸਭ ਤੋਂ ਵੱਡੀ ਚੀਜ਼ ਜਿਹੜੀ ਉਹ ਹੈ ਜੀ ਕਿ ਇੱਕ ਬਹੁਤ ਅੱਛੀ ਨੀਅਤ ਨਾਲ ਜੀ ਇੱਕ ਫਿਲਮ ਬਣਾਈ ਹੈ, ਔਰ ਉਹ ਫਿਲਮ ਜਿਹੜੀ ਤੁਹਾਨੂੰ ਫਿਲਮ ਲੱਗੇਗੀ, ਤੁਹਾਨੂੰ ਫਿਲਮ ਦਾ ਆਨੰਦ ਦੇਵੇਗੀ, ਔਰ ਚਾਹੇ ਉਹਦੀ ਟੈਕਨੀਕ ਆ ਫਿਲਮ ਬਣਾਉਣ ਦੀ, ਜਿਹੜਾ ਤੁਸੀਂ ਥੀਏਟਰ ਦੇ ਵਿੱਚ ਟਾਈਮ ਕੱਢ ਕੇ ਪੈਸੇ ਖਰਚ ਕੇ ਜਾਣਾ ਗਾ, ਤੁਹਾਨੂੰ ਉਹ ਫਿਲਮ ਝੰਜੋੜ ਕੇ ਰੱਖੇਗੀ, ਤੁਹਾਨੂੰ ਫਿਲਮ ਬਹੁਤ ਇੰਜੋਏ ਵੀ ਕਰਾਏਗੀ, ਅਤੇ ਤੁਹਾਨੂੰ ਲੱਗੇਗਾ ਕਿ ਵਾਕਈ ਦਾ ਟਾਈਮ ਐਂਡ ਦਾ ਮਨੀ ਵਾਜ਼ ਵੈਲ ਸਪੈਂਟ, ਯੂ ਵੋਂਟ ਬੀ ਡਿਸਅਪੋਇੰਟਡ। ਮੇਰਾ ਖਿਆਲ ਵੈਸੇ ਹੀ ਇੱਕ ਹਰਭਜਨ ਮਾਨ ਦੀ ਫਿਲਮਸ ਦੀ, ਸਿਨੇਮੇ ਦੀ ਇੱਕ ਆਲਰੇਡੀ ਅੱਛੀ ਕ੍ਰੈਡੀਬਿਲਿਟੀ ਹੈ, ਲੋ ਪੀਪਲ ਨੋ ਆਈ ਆਲਵੇਜ਼ ਡੂ ਕੁਆਲਿਟੀ ਵਰਕ, ਆਈ ਆਲਵੇਜ਼ ਕੀਪ ਇਨ ਮਾਇੰਡ ਪਰਸਨ, ਪੀਪਲ, ਫੈਮਿਲੀ, ਹੂਐਵਰ ਗੋਨਾ ਕਮ ਆਊਟ ਟੂ ਸੀ ਦਾ ਫਿਲਮ, ਦੇ ਆਰ ਗੋਨਾ ਸਪੈਂਡ ਦੇਅਰ ਮਨੀ, ਦੇ ਆਰ ਗੋਨਾ ਗਿਵ ਯੂ 3 hours ਆਫ ਦੇਅਰ ਟਾਈਮ, ਤੋ ਤੁਸੀਂ ਬਿਲਕੁਲ ਨਿਰਾਸ਼ ਨਹੀਂ ਹੋਵੋਗੇ। ਪਲੀਜ਼ ਪਲੀਜ਼ ਟੇਕ ਟਾਈਮ ਆਊਟ, ਮੇਕ ਇਟ ਅ ਫੈਮਲੀ ਈਵੈਂਟ, ਮੇਕ ਇਟ ਅ ਫੈਮਲੀ ਈਵਨਿੰਗ, ਟੇਕ ਯੂਅਰ ਚਿਲਡਰਨ ਵਿਦ ਯੂ, ਟੇਕ ਯੂਅਰ ਪੇਰੈਂਟਸ ਵਿਦ ਯੂ, ਯੂ ਵਾਂਟ ਰਿਗਰੈਟ ਇਟ, ਯੂ ਵਿਲ ਇੰਜੋਏ ਦਾ ਫਿਲਮ। ਸੋ ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰੂੰਗਾ ਫਿਲਮ ਦੇਖ ਕੇ ਆਇਓ ਜੀ। ਬਿਲਕੁਲ, ਇਹ ਗੱਲ 'ਤੇ ਯਕੀਨੀ ਹੈ ਕਿ ਹਰਭਜਨ ਮਾਨ ਹੀ ਇਸ ਗੱਲ ਦੇ ਬਾਰੇ ਜਾਣੇ ਜਾਂਦੇ ਨੇ, ਉਹਨਾਂ ਦੀਆਂ ਫਿਲਮਾਂ, ਉਹਨਾਂ ਦੇ ਗੀਤ ਬਹੁਤ ਸੰਸੀਅਰ ਹੁੰਦੇ ਨੇ,
ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋ, ਚਾਹੇ ਉਹ ਫਿਲਮਾਂ ਹੋਣ, ਚਾਹੇ ਉਹ ਗੀਤ ਹੋਣ। ਸੋ ਇਸ ਫਿਲਮ ਦਾ ਜਿਹੜਾ ਮਿਊਜ਼ਿਕ ਡਾਕਟਰ ਜੀਊਸ ਨੇ ਮੇਰੇ ਦਿੱਤਾ, ਅਤੇ ਜੀ ਡਾਕਟਰ ਜੀਊਸ ਨੇ ਦਿੱਤਾ ਸਿਰਫ 3 ਕੁ ਗਾਣੇ ਜੀ ਫਿਲਮ ਦੇ ਵਿੱਚ, ਜ਼ਿਆਦਾ ਨਹੀਂ। ਠੀਕ, ਇੱਕ ਗਾਣਾ ਡਾਕਟਰ ਜੀਊਸ ਹੋਰਾਂ ਨੇ, 2 ਗਾਣੇ ਜੈਦੇਵ ਕੁਮਾਰ ਨੇ, ਅਤੇ ਡਾਇਰੈਕਸ਼ਨ ਅਮਤੋਜ ਉਹਨਾਂ ਦੀ, ਜਿਹਨਾਂ ਨੇ ਹਵਾਏ ਫਿਲਮ ਬਣਾਈ ਸੀ, ਸੋਨ ਵਾਲੇ ਕਾਫਲਾ ਹਾਣੀ ਜੀ, ਮੇਰਾ ਵੀਡੀਓ ਮਿਰਜ਼ਾ, ਮਾਂ ਦੀ ਬੋਲੀਆਂ, ਸਾਰੇ ਉਹਨਾਂ ਨੇ ਕੀਤੇ ਸੀਗੇ। ਅਤੇ ਜਿਹੜੇ ਗੀਤ ਨੇ ਇਸ ਫਿਲਮ ਦੇ ਉਹ ਬਾਬੂ ਸਿੰਘ ਮਾਨ ਸਾਹਿਬ ਨੇ ਲਿਖੇ। ਮਾਨ ਸਾਹਿਬ, ਸਾਡੀਆਂ ਦੁਆਵਾਂ ਨੇ ਕਿ ਜਿਸ ਤਰ੍ਹਾਂ ਤੁਹਾਡੀ ਪਹਿਲਾਂ ਤਰੱਕੀ ਕੀਤੀ ਹੈ ਔਰ ਇਸ ਫਿਲਮ ਦੇ ਵਿੱਚ ਵੀ ਤੁਹਾਨੂੰ ਕਾਮਯਾਬੀਆਂ ਹੋਣ। ਮਿਹਰਬਾਨੀ, ਅਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਥੈਂਕ ਯੂ ਸਰ, ਥੈਂਕ ਯੂ ਸੋ ਮਚ।